ਬਿਨਾਨੂੰ ਕਤਲ ਕਰਦੀ ਜਿਉਂ ਕਟਾਰੀ ਵਜ਼ੀਫਾ ਜੇ ਉਸਨੂੰ ਦੇਖ ਲੈਂਦੀ ਪਿੱਛੇ ਨਾ ਉਹ ਯੂਸਫੇ ਸ਼ਾਮੀ ਦੇ ਪੈਂਦੀ ਮੇਰੇ ਵੀਰੋ ਮੇਰੇ ਬਜ਼ੁਰਗੋ ਮੈਂ ਕੋਈ ਆਦਮ ਨਹੀਂ ਕੋਈ ਬਾਤ ਤਕਰੀਰ ਨਹੀਂ ਕਰ ਸਕਦਾ ਨਾ ਕੋਈ ਬਾਤ ਤਕਰੀਰ ਕਰਨ ਵਾਸਤੇ ਆਇਆ ਮੈਂ ਤੇ ਤੁਹਾਡੀ ਮੁਹੱਬਤ ਤੇ ਤੁਹਾਡੀ ਯਾਦ ਕਰਨ ਵਾਸਤੇ ਆਇਆ ਸਾਡੇ ਇਹ ਸੁਣਨ ਜਵਾਬ ਦੇ ਮੈਂ ਕਰਾਂ ਸੋਨੇ ਹੀਰੇ ਤੇ ਜਵਾਹਰਾਤ ਦੇ ਨਾਲ ਤੋਰਨ ਵਾਲੀਆਂ ਤੁਹਾਨੂੰ ਤਕਰੀਰਾਂ ਸੁਣਨੇ ਨੇ ਅੱਛੇ ਅੱਛੇ ਵਾਕ ਸੁਣਨੇ ਨੇ ਮੈਂ ਤਾਂ ਤੁਹਾਨੂੰ ਉਹ ਦੋ ਚਾਰ ਐਸੇ ਵਾਕਿਆਤ ਉਹ ਦੋ ਚਾਰ ਐਸੀ ਕਰਾਮਾਤ ਉਹ ਦੋ ਚਾਰ ਐਸੇ ਮੌਜੂਜ਼ਾਤ ਜਿਹੜੇ ਨਾ ਕਿਸੇ ਕਿਤਾਬ ਤੋਂ ਮੈਂ ਪੜ੍ਹਿਆ ਨਾ ਕਿਸੇ ਕੋਲ ਸੁਣਿਆ ਇਹਨਾਂ ਜਿਹੜੀਆਂ ਜਾਗਰੀ ਅੱਖਾਂ ਨਾਲ ਜੋ ਕੁਛ ਦੇਖਿਆ ਜਿਸ ਦਾ ਮੈਂ ਐ ਨਹੀਂ ਸ਼ਾਹਾਂ ਦਾ ਮੌਕੇ ਦਾ ਗਵਾ ਆਈ ਵਿਟਨੈਸ ਉਹ ਮੈਂ ਗੋਸ਼ਵਾਰ ਕਰਾਂ ਕੋਈ ਆਲਿਮਾਨਾ ਰੰਗ 'ਚ ਨਹੀਂ ਮੇਰੇ ਪਾਸ ਕੋਈ ਖੂਬਸੂਰਤ ਅਲਫਾਜ਼ ਵੀ ਨੇ ਮੂੰਹ ਦੰਦ ਵੀ ਕੋਈ ਨਹੀਂ ਲਫ਼ਜ਼ ਸਹੀ ਨਹੀਂ ਨਿਕਲਦੇ ਤੇ ਲਫ਼ਜ਼ ਸਹੀ ਨਹੀਂ ਨਿਕਲਦਾ ਟੁੱਟੇ ਫੁੱਟੇ ਅਲਫਾਜ਼ ਨੇ ਕਿ ਸਿੱਧੀ ਸਾਡੀ ਗੁਫ਼ਤਗੂ ਹੈ ਬਰੇਲੀ ਦੇ ਤਾਜਦਾਰ ਚੌਦਵੀਂ ਸਦੀ ਦੇ ਮੁਜੱਦਿਦ ਅਲਾਮਾ ਇਬਨ ਅਲਾਮਾ ਮੁਹੱਕਕ ਇਬਨ ਮੁਹੱਕਕ ਮੁਦੱਕਕ ਇਬਨ ਮੁਦੱਕਕ ਮੁਜੱਦਦ ਦੀਨ ਮਿਲਤ ਸਰਦਾਰ ਅਲ ਹਕੀਕਤ ਹਸਾਨ ਅਲ ਹਿੰਦ ਸਰਦਾਰ ਦੇ ਆਮੀਨਾ ਸਰਦਾਰ ਦੇ ਜ਼ਾਹਿਨਾ ਸਰਦਾਰ ਦੇ ਆਰੀਫਾਂ ਸਰਦਾਰ ਦੇ ਆਮੀਨਾ ਸਰਦਾਰ ਦੇ ਕਾਮੀਨਾ ਆਸ਼ਿਕ ਰਸੂਲ ਫਨਾਫਿਰ ਰਸੂਲ ਕੁਸ਼ਦਾ ਹੈ ਇਸ਼ਕ ਮੁਸਤਫਾ ਕੁਰਾਨ ਉਹ ਵੀਰ ਕੰਜਮਾਨ ਤੇ ਸਾਹਿਬ ਕੰਜੁਲ ਇਮਾਨ ਸ਼ਾਹ ਮਰਦ ਖਾਨ ਰਹਿਮਤ ਰਹਿਮਾਨ ਆਪ ਵੀ ਜਿੰਦਾ ਔਰ ਜਾਵੇਦ ਕਰਾਮਤ ਤੁਹਾਡੇ ਸਾਹਮਣੇ ਮੌਜੂਦ ਹਾਂ ਜ਼ਿੰਦਗੀ ਦੀਆਂ ਤਕਰੀਬਨ 119 ਸ਼ਹਾਰਾਂ ਦੇਖ ਚੁੱਕਾ ਤੁਸੀਂ ਦੇਖ ਰਹੇ ਹੋ ਮੇਰੀ ਸਿਹਤ ਤੰਦਰੁਸਤੀ ਤਮਾਨ ਆਈ ਤੇ ਮੇਰੀ ਆਵਾਜ਼ ਵੀ ਦੇਖੋਗੇ ਨੌਜਵਾਨਾਂ ਜੈਸੀ ਇਹ ਮੰਨਣਾ ਪਵੇਗਾ ਕਿ ਇਹ ਕਰਾਮਤ ਦੇ ਔਲੀਆ ਹੈ ਇਹ ਕਰਾਮਤ ਦੇ ਆਲਾ ਹਜ਼ਰਤ ਹੈ ਬਿਆਨ ਕੈਸੇ ਹੋਸ਼ੇ ਸ਼ਾਨ ਔਰ ਮਤ ਆਨਾ ਹਜ਼ਰਤ ਕੀ ਕਿਸੀ ਆਸ਼ਿਕ ਸੇ ਪੁੱਛੋ ਕਦਰੋ ਕੀਮਤ ਆਨਾ ਹਜ਼ਰਤ ਕੀ ਸ਼ਾਇਰ ਤੋ ਕਿਸੀ ਨੇ ਕਹਿ ਦਿਆ ਮੁਫਤੀ ਕਿਸੇ ਮਾਲੂਮ ਹੈ ਅਸਲੀ ਹਕੀਕਤ ਆਨਾ ਹਜ਼ਰਤ ਕੀ ਔਰ ਵੋ ਹਰ ਪੇਸ਼ ਆਮਦਾ ਖਤਰੇ ਕੋ ਪਹਿਲੇ ਹੀ ਬਾਂਪ ਨੇ ਦੇਖੇ ਐਸੀ ਦੂਰ ਰਸ ਚਸ਼ਮੇ ਬਸ਼ੀਰਤ ਆਲਾ ਹਜ਼ਰਤ ਕੀ ਔਰ ਨਬੀਏ ਪਾਕ ਕੇ ਆਸ਼ਿਕੋ ਪਰ ਜਾਨ ਵੀ ਕੁਰਬਾਨ ਉਨਕੀ ਹੈ ਔਰ ਨਬੀਏ ਪਾਕ ਕੇ ਗੁਸਤਾਖੋ ਪਰ ਸਖਤ ਸ਼ਿੱਦਤ ਆਲਾ ਹਜ਼ਰਤ ਕੀ ਸਾਰੀ ਜ਼ਿੰਦਗੀ ਉਨ੍ਹਾਂ ਮਰਦਾਏ ਅਹਿਮਦ ਨੇ ਬਸ ਇਸੀ ਖਾਤਿਰ ਤੋ ਹਮ
करते हैं मिलहत आनाजरते की बड़े ही कम वक्त में गुलामे अहमद अल्लाह ने ये मनकबत सुनाई। सच पूछो तो ये भी है करामत आनाजरत की दरवाजा थे बंद हो चुका है। क्या मतलब नबी जी कोई नहीं आपने मेरे वालिद साहब ने फरमाया कि सैयद साहब तुम्हारे इस बच्चे को रब्बे कायनात सारी दुनिया की शैर नसीब फरमाएगा। रब्बे कायनात इस बच्चे को ज़ियारत भी नसीब फरमाएगा। आपने फरमाया यकम दिसंबर 1706 सऊदी अरब में एक प्रोग्राम बनाया कि मस्जिद नबवी की तौसीह की जाए बढ़ाया जाए। एक प्रोग्राम बनाया सऊदी अरब हुकूमत ने सन 1971 उसे लिखा है जो नक्शा बनाया गया नया मस्जिद नबवी का वह भी सन 1971 बनाया गया। उस नक्शे के अंदर सरदार अंबिया नबी आखिर इबादत ने पाक हजरत सैयद अब्दुल्लाह बिन अब्दुल मुत्तलिब रज़ी अल्लाह तआला अन्हु आपकी कब्र अनवर उस नए नक्शे का होगी। पुराने हाजी जिन्होंने 40 से 42 साल पहले हज किए उन्होंने देखा कि मस्जिद नबी शी के बिल्कुल करीब एक अहाता से मकान से उसको कहते सन दारुल नाबिगा। ए पलाजे बनने ना बिल्डिंग बनिया ने कोई ना कोई नाम जरूर रखा जाता है। उस मकान का नाम सी दारुल नाबिगा। सीरत दिया तमाम किताबा च उस मकान का दारुल नाबिगा का जिक्र आता है। उस दारुल नाबिगा मकान के अंदर सरदार अंबियाल नबी आखिर वालों के पाक हज़रत सैयद अब्दुल्लाह बिन अब्दुल मुत्तलिब रज़ी अल्लाह तआला अन्हु आप भी कब्र अनवर उस नए नक्शे का होंगे। पुराने हाजी जिन्होंने 42 साल पहले किए उन्होंने देखा कि मस्जिद नबवी शी के बिल्कुल करीब वो जरा आता से मकान से उस मकान के अंदर सरदार अंबिया नबी आखिर जमाने वालों ने पाक हज़रत सैयद अब्दुल्लाह बिन अब्दुल मुत्तलिब रज़ी अल्लाह तआला आप भी कब्र अनवर से शहनशाह सुल्तान महमूद गज़नवी ने बड़े कीमती पत्थर मंगवा के हजरत सैयद अब्दुल्लाह पाक की कब्र अनवर से लगाए सन। और उन्होंने पत्थरों के अरबी जबान के फारसी हजरत सैयद अब्दुल्लाह पाक की शान शेर रखे सन। एक बड़ा कीमती ने बहुत बड़ा पत्थर निशान दरवाजे इतना बड़ा पत्थर शहनशाह सुल्तान महमूद गज़नवी ने हजरत सैयद अब्दुल्लाह पाक की कब्र अनवर के बिल्कुल सामने लगाया था। उससे लिखा सी ये हजरत सैयद अब्दुल्लाह पाक कमीना महमूद गज़नवी कमीना महमूद गज़नवी दस बसा आप के मिलाद के सामने खड़ा है। क्यामत तक दुनिया के अंदर हजारा अब्दुल्ला पैदा हो गए लेकिन ऐ हजरत सैयद अब्दुल्ला पाक तुसी ओ अब्दुल्ला ओ जिन्हां दे बेटे नबियां दे सरदार तुसी ओ अब्दुल्ला जिन्हां दे बेटे सरदार उल अंबिया ने तुसी ओ अब्दुल्ला ओ जिन्हां दे बेटे इमाम उल अंबिया ने। सऊदीया हुकूमत ने मस्जिद नबी शरीफ की तौसीह दे सिलसिले उस पत्थर नु फाड़िया हजरत सैयद अब्दुल्लाह पाक की कब्र अनवर से कीता ते 1400 साल गुजरन तो बाद पूरियां 14 सदियां गुजरन तो बाद हजरत सैयद अब्दुल्लाह पाक का जिस्म मुबारक बिल्कुल तरो ताजा ने असली हालत बना मर साफिया बागरम जिन्हों दी कब्र मस्जिद नबी शरीफ ने नए नक्शे चाहिए सन। रोजना मकान सी दारुल नाबिगा मस्जिद नबी शरीफ के बिल्कुल करीब उस मकान के करीब सात सहाबा कराम के कब्रां भी सन। सऊदीया हुकूमत ने मस्जिद नबवी की तौसीह के सिलसिले
ਉਹਨਾਂ ਸੱਤ ਗੁਲਾਮਾਂ ਨੇ ਮੁਸਤਫਾ ਦੀਆਂ ਕਬਰਾਂ ਨੂੰ ਸ਼ਹੀਦ ਕੀਤਾ। ਤਕਰੀਬਨ 1400 ਸਾਲ ਗੁਜ਼ਰਨ ਤੋਂ ਬਾਅਦ ਉਹਨਾਂ ਸੱਤ ਸਿਆਵਾਂ ਗ੍ਰਾਮ ਦੇ ਜਿਸਮ ਮੁਬਾਰਕ ਵੀ ਬਿਲਕੁਲ ਤਰੋ ਤਾਜ਼ਾ ਤੇ ਅਸਲੀ ਹਾਲਤ ਬਣਾਉਣ। ਤਮਾਮ ਰੂਏ ਜ਼ਮੀਨ ਦੇ ਰੇਡੀਓ ਦੇ ਉੱਤੇ ਤਸਕਰਾ ਹੋਇਆ ਸੀ, ਟੈਲੀਵਿਜ਼ਨ ਤੇ ਵੀ ਸਾਰਾ ਮਾਮਲਾ ਦਿਖਾਇਆ ਗਿਆ ਸੀ। ਪੁਰਾਣੇ ਲੋਕ ਉਮਰ ਸੀਧਾ ਲੋਕ ਜਾਣਦੇ, ਤਮਾਮ ਰੂਏ ਜ਼ਮੀਨ ਦੇ ਮੁਲਕਾਂ ਸ਼ਹਿਰਾਂ ਅਖਬਾਰਾਂ ਦੀਆਂ ਮੋਟੀਆਂ ਮੋਟੀਆਂ ਸੁਰਖੀਆਂ ਲਗਾਈਆਂ ਗਈਆਂ ਕਿ ਅਜ਼ੀਮ ਮੌਜਾ ਸਰਦਾਰ ਲੰਬੀ ਆ ਨਬੀ ਆਖਰਮਾਨ ਵਾਲਦ ਪਾਕ ਹਜ਼ਰਤ ਸ਼ਗਨਾ ਬੱਲਾ ਬਿਨ ਅਬਦੁਲ ਮੁਤਲਿਬ ਰਜ਼ੀ ਅੱਲਾਹੁ ਤਾਲਾ ਅਨਹੁ ਇਹ ਖਬਰ ਅਨਵਰ ਸਾਊਦੀ ਹਕੂਮਤ ਨੇ ਮਸਜਿਦ ਨਬੀ ਸ਼ੀ ਦੀ ਤੌਸੀ ਦੇ ਸਿਲਸਿਲੇ 1400 ਸਾਲ ਗੁਜ਼ਰਨ ਤੋਂ ਬਾਅਦ ਸ਼ਹੀਦ ਕੀਤੀ ਕਿ ਅਰਦੇ ਸ਼ਗਨਾ ਬੱਲਾ ਪਾਕ ਦਾ ਜਿਸਮ ਬਾਹਰ ਬਿਲਕੁਲ ਤਰੋਤਾਜ਼ਾ ਨਿਕਲਿਆ। ਸਾਡੇ ਮੁਲਕ ਪਾਕਿਸਤਾਨ ਦੀ ਇੱਕ ਅਖਬਾਰ ਜਿਹੜੀ ਬੜੇ ਅਰਸੇ ਤੋਂ ਬਾਅਦ ਹੋ ਚੁੱਕੀ ਹੈ, ਪੁਰਾਣੇ ਲੋਕ ਜਾਣਦੇ ਹਨ, ਰੋਜ਼ਨਾਮਾ ਮਸ਼ਰਕ ਲਾਹੌਰ। ਇਸ ਮਸ਼ਰਕ ਅਖਬਾਰ ਨੇ ਵੀ ਪਹਿਲੇ ਸੋਮੇ ਨੇ ਮੋਟੀ ਸੁਰਖੀ ਲਗਾਈ ਗਈ ਕਿ ਅਜ਼ੀਮ ਮੌਜਾ ਸਾਤ ਸਿਆਵਾ ਗ੍ਰਾਮ ਦੀਆਂ ਕਬਰਾਂ ਸਾਊਦੀ ਹਕੂਮਤ ਨੇ ਮਸਜਿਦ ਨਬੀ ਸ਼ੀ ਦੀ ਤੌਸੀ ਦੇ ਸਿਲਸਿਲੇ 1400 ਸਾਲ ਗੁਜ਼ਰਨ ਤੋਂ ਬਾਅਦ ਭੇਜ ਦਿੱਤੀਆਂ। ਉਹਨਾਂ ਸਾਤ ਸਿਆਵਾ ਗ੍ਰਾਮ ਦੇ ਜਿਸਮ ਮੁਬਾਰਕ ਵੀ ਬਿਲਕੁਲ ਤਰੋਤਾਜ਼ਾ ਨਿਕਲੇ। ਸਾਡੇ ਮੁਲਕ ਪਾਕਿਸਤਾਨ ਦੀ ਦੂਸਰੀ ਅਖਬਾਰ ਰੋਜ਼ਨਾਮਾ ਨਵਾਏ ਵਕਤ ਲਾਹੌਰ, ਇਸ ਅਖਬਾਰ ਨੂੰ ਖਬਰ ਛਾਇਆ ਹੋਈ ਕਿ ਅਜ਼ੀਮ ਮੌਜਾ ਗੁਲਾਮਾਂ ਨੇ ਮੁਸਤਫਾ ਸਾਤ ਸਿਆਵਾ ਗ੍ਰਾਮ ਦੀਆਂ ਕਬਰਾਂ ਸਾਊਦੀ ਹਕੂਮਤ ਨੇ ਮਸਜਿਦ ਨਬੀ ਸ਼ੀ ਦੀ ਤੌਸੀ ਦੇ ਸਿਲਸਿਲੇ 1400 ਸਾਲ ਗੁਜ਼ਰਨ ਤੋਂ ਬਾਅਦ ਸ਼ਹੀਦ ਕੀਤੀਆਂ। ਉਹਨਾਂ ਸਾਤ ਸਿਆਵਾ ਗ੍ਰਾਮ ਦੇ ਜਿਸਮ ਮੁਬਾਰਕ ਬਿਲਕੁਲ ਤਰੋਤਾਜ਼ਾ ਤੇ ਅਸਲੀ ਹਾਲਤ ਵਿੱਚ ਨਿਕਲੇ। ਸਾਡੇ ਮੁਲਕ ਪਾਕਿਸਤਾਨ ਦੀ ਤੀਸਰੀ ਅਖਬਾਰ ਰੋਜ਼ਨਾਮਾ ਇਮਰੋਜ਼, ਇਸ ਅਖਬਾਰ ਨੂੰ ਖਬਰ ਛਾਇਆ ਹੋਈ ਕਿ ਅਜ਼ੀਮ ਮੌਜਾ ਸਰਦਾਰ ਲੰਬੀਆ ਨਬੀ ਆਖਰਜ਼ਮਾਨ ਦੇ ਵਾਲਦ ਪਾਕ ਹਜ਼ਰਤ ਸ਼ੈਨਾ ਬੱਲਾ ਬਿਨ ਅਬਦੁਲ ਮੁਤਲਿਬ ਰਜ਼ੀ ਅੱਲਾਹੁ ਤਾਲਾ ਅਨਹੁ ਇਹ ਕਬਰ ਅਨਵਰ ਸਾਊਦੀ ਹਕੂਮਤ ਨੇ ਮਸਜਿਦ ਨਬੀ ਸ਼ੀ ਦੀ ਤੌਸੀ ਦੇ ਸਿਲਸਿਲੇ 1400 ਸਾਲ ਗੁਜ਼ਰਨ ਤੋਂ ਬਾਅਦ ਸ਼ਹੀਦ ਕੀਤੀ। ਅਰਦੇ ਸ਼ੈਨਾ ਬੱਲਾ ਪਾਕ ਨੇ ਜਿਸ ਮੁਬਾਰਕ ਬਿਲਕੁਲ ਤਰੋਤਾਜ਼ਾ ਨਿਕਲਿਆ, ਕਿਉਂਕਿ ਅੱਲਾਹ ਦੇ ਵਲੀ ਸੈਯਦ ਇਮਾਮ ਅਹਿਮਦ ਰਜ਼ਾ ਖਾਨ ਰਹਿਮਤੁ ਰਹਿਮਾਨ ਆਪ ਨੇ 1 ਦਸੰਬਰ ਸਨ 1906 ਮੇਰੇ ਵਾਲਦ ਸਾਹਿਬ ਨੂੰ ਫਰਮਾਇਆ ਸੀ ਕਿ ਸੈਯਦ ਸਾਹਿਬ ਤੁਹਾਡੇ ਇਸ ਬੱਚੇ ਨੂੰ ਰੱਬੇ ਕਾਇਨਾਤ ਅਜ਼ੀਮ ਤੋਂ ਅਜ਼ੀਮ ਤਰੀਨ ਹਸਤੀਆਂ ਦੀ ਯਾਰੋ ਨਸੀਬ ਫਰਮਾਏਗਾ। ਉਹ ਆਪ ਦੀ ਜ਼ਬਾਨ ਚੋਂ ਨਿਕਲਿਆ ਹੋਇਆ ਮੁਬਾਰਕ ਹੋਇਆ ਤਕਦੀਰ ਇਲਾਹੀ ਬਣੀ। ਕਿਉਂ ਜ਼ਬਾਨ ਤੇ ਅੱਲਾਹ ਨੇ ਬਲੀ ਦੀ ਹੁੰਦੀ ਹੈ, ਲੇਕਿਨ ਤਾਕਤ ਰੱਬ ਤਾਲਾ ਦੀ ਅਤਾ ਕੀਤੀ ਆਖਰ ਤੇ ਅੱਲਾਹ ਨੇ ਬਲੀ ਦੀ ਹੁੰਦੀ ਹੈ, ਲੇਕਿਨ ਤਾਕਤ ਰੱਬ ਤਾਲਾ ਦੀ ਅਤਾ ਕੀਤੀ ਹੱਥ ਤੇ ਅੱਲਾਹ ਦੇ ਬਲੀ ਦਾ ਹੁੰਦਾ ਹੈ, ਲੇਕਿਨ ਤਾਕਤ ਰੱਬ ਤਾਲਾ ਦੀ ਅਤਾ ਕੀਤੀ ਹੱਥ ਹੈ ਅੱਲਾਹ ਕਾ ਬੰਦਾ ਏ ਮੋਮਿਨ ਕਾ ਹੱਥ ਹੈ ਅੱਲਾਹ ਕਾ ਬੰਦਾ ਏ ਮੋਮਿਨ ਕਾ ਉਹ ਆਪ ਦੀ ਜ਼ਬਾਨ ਚੋਂ ਨਿਕਲਿਆ ਅੱਲਾਹ ਨੇ ਪੂਰਾ ਕਰਨਾ ਸੀ ਇਹ ਦੁਨੀਆ ਜਿਹੜੀ ਹੈ ਨਾ ਇਹ ਆਲਮੇ ਸਵਾਬ ਹੈ ਉਹ ਆਪ ਦੀ ਜ਼ਬਾਨ ਚੋਂ ਨਿਕਲਿਆ ਆਇਆ ਵਾਰਿਸ ਹੋਇਆ ਤਕਦੀਰ ਇਲਾਹੀ ਬਣੀ ਇਹ ਦੁਨੀਆ ਆਲਮੇ ਸਵਾਬ ਹੈ ਹਿਜ਼ ਹਾਈਨੈਸ His Excellency Sheikh Zayed bin Sultan Al Nahyan ਇੱਕ ਬਾਦਸ਼ਾਹ ਜੀ ਅਬੂ ਜਾਬੀ ਦਾ ਤਕਰੀਬਨ 17-18 ਸਾਲ ਹੈ ਬਾਦਸ਼ਾਹ ਦੁਨੀਆ ਨੂੰ ਇੰਤਕਾਲ ਕਰ ਗਿਆ ਉਹ ਬਾਦਸ਼ਾਹ ਜੰਨਤੀ ਸੀ ਰਮਜ਼ਾਨ ਪਾਕ ਦੀ 27 ਦੀ ਰਾਤ ਉਸ ਬਾਦਸ਼ਾਹ ਨੂੰ ਮੌਤ ਆ ਉਹ ਬਾਦਸ਼ਾਹ ਸਾਡੇ ਲਾਹੌਰ ਸ਼ੇਖ ਜ਼ਾਇਦ ਅਸਪਤਾਲ ਉਹਨੇ ਬਣਾਇਆ ਜ਼ਿਲ੍ਹਾ ਨਹੀਂ ਬਿਹਾਰ ਸਾਡੇ ਸ਼ੇਖ ਜ਼ਾਇਦ ਅਸਪਤਾਲ ਬਣਾਇਆ ਬਹੁਤ ਸਾਰੇ ਸ਼ਹਿਰਾਂ ਨੇ ਸ਼ੇਖ ਜ਼ਾਇਦ ਬਿਨ ਸੁਲਤਾਨ ਅਲ ਨਹਿਯਾਨ ਅਸਪਤਾਲ ਬਣਾਏ ਨੇ ਅਤੇ ਸਾਡੇ ਮੁਲਕ ਦੇ 100 ਤੋਂ ਜ਼ਿਆਦਾ ਮਸਜਿਦਾਂ ਦੇ ਮਦਰਸੇ ਬਣਾਏ ਅਤੇ ਸੁੰਨੀ ਇਮਾਮ ਰੱਖੇ ਨੇ ਇੱਕ ਨੰਬਰ ਇਮਾਮ ਦੋ ਨੰਬਰ ਸੁੰਨੀ ਨਹੀਂ ਰੱਖੇ ਇੱਕ ਨੰਬਰ ਇਮਾਮ ਰੱਖੇ ਉਹ ਬਾਦਸ਼ਾਹ ਮੇਰੇ ਆਲਾ ਦਾ ਬੜਾ ਆਸ਼ਿਕ ਸੀ ਮੇਰੇ ਆਲਾ ਦੀਆਂ ਕਿਤਾਬਾਂ ਦਾ ਉਹਨੇ ਮੁਤਾਲਿਆ ਕੀਤਾ ਸੀ ਉਹਨੇ ਵਾਹਿਬ ਕਾਲ ਜੀ ਲਿਖਿਆ ਸੀ ਮੁਸਤਫਾ ਜਾਨ ਰਹਿਮਤ ਤੇ ਲਾਖੋ ਸਲਾਮ ਆਪਣੀ ਵਾਲਦਾ ਆਪਣੀ ਨਾਨੀ ਤੇ ਆਪਣੀ ਦਾਦੀ ਨੂੰ ਲੈ ਕੇ ਜਾਸ ਵਾਸਤੇ ਚੱਲਿਆ ਵਾਕਿਆ ਬੜਾ ਲੰਬਾ ਹੈ ਮੁੱਖ ਸਕਰ ਕਿਉਂਕਿ ਗੰਗਾ ਦੇ ਵਾਲੀ ਜ਼ਬਾਨ ਜਿਹੜੇ ਕਿਹਾ ਸੀ ਅੱਲਾਹ ਨੇ ਪੂਰਾ ਕਰਨਾ ਸੀ ਉਸ ਬਾਦਸ਼ਾਹ ਸ਼ੇਖ ਗਾਇਬ ਬਿਨ ਸੁਲਤਾਨ ਅਲ ਨਹਿਯਾਨ ਦੇ ਕੁਨਬੇ ਦੇ ਨਾਲ ਰੱਬ ਨੇ ਮੈਨੂੰ ਜਾਣਾ ਸੀ ਕਰ ਦਿੱਤਾ ਕਿਉਂ ਸਾਡੀ ਰਿਹਾਇਸ਼ ਅਬੂ ਜਾਬੀ
ਉਸੇ ਮੁਲਕ ਸਾਡੀ ਲਿਆ ਜੀ ਤਮਾਮ ਛਾਵਾ ਕਰਾਮ ਦੇ ਜਿਸਮ ਬਾਹਰ ਬਿਲਕੁਲ ਤਰਤਾ ਰੱਖ ਸਰਦਾਰ ਅਲੰਬੀਆ ਨਬੀ ਆਖਰ ਜ਼ਮਾਨੇ ਵਾਲਾ ਦੇ ਪਾਕ ਹੱਕ ਦੇ ਸਕੇ ਨਾ ਬੰਦਾ ਬੇਨ ਅੰਦਰ ਨੂੰ ਤਰੀਬ ਰੱਖੀ ਅੱਲਾਹ ਤਾਲਾ ਆਪ ਦਾ ਜਿਸਮ ਬਾਹਰ ਵੀ ਬਿਲਕੁਲ ਤਰਤਾ ਰੱਖ ਸੀ ਇਹ ਰੁਮਾਲ ਦੇਣਾ ਬਲਕਿ ਹਜ਼ਰਤ ਦੇ ਸਕੇ ਨਾ ਬੰਦਾ ਪਾਕ ਦਾ ਕਫਨ ਉਬਾੜ ਬਿਲਕੁਲ ਸਾਫ ਸ਼ਫਾਫ ਉਜਲਾ ਚਿੱਟਾ 1400 ਸਾਲ ਗੁਜ਼ਰ ਗਏ 1400 ਸਦੀਆਂ ਗੁਜ਼ਰ ਗਈਆਂ ਮਿੱਟੀ ਨੇ ਅੱਜ ਸਹੀ ਨਾ ਬੱਲਾ ਪਾਕ ਦੇ ਕਫਨ ਨੂੰ ਮੈਲਾ ਦਿੱਤੀ ਸ਼ਾਹਾ ਗ੍ਰਾਮ ਦੇ ਕਫਨ ਦੀ ਬਿਲਕੁਲ ਸਾਫ ਸ਼ਫਾਫ ਉਜਲੇ ਚਿੱਟੇ ਇਹ ਗੁਲਾਮਾਂ ਨੇ ਉਸ ਸਵਾਲ ਦੀ ਬਸ਼ਰੀਅਤ ਕਿ 1400 ਸਾਲ ਗੁਜ਼ਰ ਗਏ 1400 ਸਦੀਆਂ ਗੁਜ਼ਰ ਗਈਆਂ ਮਿੱਟੀ ਨੇ ਸ਼ਾਹਾ ਗ੍ਰਾਮ ਦੇ ਕਫਨ ਮੈਲ ਦੇ ਸਕੀ ਇਹ ਗੱਲ ਵੀ ਅਖਬਾਰਾਂ ਦੇ ਵਿੱਚ ਲਿਖੀ ਇਹ ਗੱਲ ਵੀ ਅਖਬਾਰਾਂ ਦੀ ਬਲਕਿ ਗੁਲਾਬ ਦੇ ਫੁੱਲ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਤੁਸੀਂ ਅਕਸਰ ਦੇਖਿਆ ਹੋਣਾ ਜਦੋਂ ਬੈਗਤ ਨੂੰ ਕਬਰਸਤਾਨ ਲੈ ਜਾਂਦੇ ਨੇ ਤੇ ਦਹਰ ਦੇ ਅੰਦਰ ਉਤਾਰਦੇ ਨੇ ਕਬਰ ਕਰਦੇ ਨਾ ਬੈਗਤ ਨੂੰ ਤੇ ਬਾਅਦ ਲੋਕ ਕਬਰ ਵਿੱਚ ਗੁਲਾਬ ਦਾ ਛਿੜਕਦੇ ਨੇ ਖੁਸ਼ਬੂ ਆ ਬਹੁਤ ਸਾਰੇ ਮੁਲਕਾਂ 'ਚ ਇਹ ਵੀ ਆਵਾਜ਼ ਹੈ ਕਿ ਜਦੋਂ ਬੈਗਤ ਨੂੰ ਕਬਰ ਦੇ ਅੰਦਰ ਉਤਾਰਦੇ ਨੇ ਤੇ ਗੁਲਾਬ ਦੇ ਫੁੱਲ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਲੋਕ ਕਬਰ ਵਿੱਚ ਵੀ ਰੱਖ ਦਿੰਦੇ ਨੇ ਖੁਸ਼ਬੂ ਆ ਬਹੁਤ ਸਾਰੇ ਮੁਲਕਾਂ 'ਚ ਇਹ ਵੀ ਰਿਵਾਜ਼ ਹੈ ਕਿ ਜਦੋਂ ਮੈਗਤ ਨੂੰ ਕਬਰ ਦੇ ਅੰਦਰ ਉਤਾਰਦੇ ਨੇ ਤੇ ਗੁਲਾਬ ਦੇ ਫੁੱਲ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਲੋਕ ਮੈਗਤ ਦੇ ਜਿਸਮ ਦੇ ਉੱਤੇ ਵੀ ਰੱਖ ਦਿੰਦੇ ਨੇ ਖੁਸ਼ਬੂ ਆ ਉਹ ਗੁਲਾਬ ਦੇ ਫੁੱਲ ਉਹ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਜਿਹੜੀਆਂ 1400 ਸਾਲ ਪਹਿਲੇ 1400 ਸਦੀਆਂ ਪਹਿਲੇ ਉਹ ਗੁਲਾਬ ਦੇ ਫੁੱਲ ਉਹ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਜਿਹੜੀਆਂ 1400 ਸਾਲ ਪਹਿਲੇ ਸ਼ਾਹਾ ਗ੍ਰਾਮ ਜੇ ਕਮਰਾਂ ਰੱਖੀਆਂ ਸਨ ਖੁਸ਼ਬੂ ਵਾਸਤੇ ਉਹ ਗੁਲਾਬ ਦੇ ਫੁੱਲ ਉਹ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਵੀ ਤਰਤਾਜ਼ਾ ਸਨ ਉਹਨਾਂ ਦਾ ਖੁਸ਼ਬੂ ਆ ਰਹੀ ਹੁਣ ਕੀ ਮਹੱਤ ਨੇ ਦਿਲ ਕੇ ਹੁਣ ਕੇ ਬਿਨਾ ਦੀ ਹੈ ਕਿਸ ਘਰ ਵਿੱਚ ਜਾਂਦੀ ਹੈ ਤੂੰ ਕੇ ਪਤਾ ਦੀ ਹੈ ਹੁਣ ਤੇ ਆਜ਼ਾਦੀ ਹੈ ਜਲਤੇ ਬੁਝਾ ਜਿਹੜੇ ਲੋਕ ਉਸ ਵਕਤ ਮਦੀਨਾ ਪਾਕ ਮੌਜੂਦ ਸਨ ਸਾਡੇ ਮੁਲਕ ਪਾਕਿਸਤਾਨ ਦੇ ਵੀ ਕਾਫੀ ਲੋਕ ਮੌਜੂਦ ਸਨ ਉਹਨਾਂ ਲੋਕਾਂ ਨੇ ਦੇਖਿਆ ਕਿ 4 ਦਿਨ ਦਿਨ ਰਾਤ 4 ਦਿਨ ਸਾਰੇ ਮਦੀਨਾ ਪਾਕ ਐਸੀ ਖੁਸ਼ਬੂ ਆਉਂਦੀ ਰਹੀ ਜਿਸ ਤਰ੍ਹਾਂ ਬੜੇ ਬੜੇ ਡਰਮ ਮਟਕੇ ਇੱਧਰ ਦੇ ਭਰੇ ਹੋਏ ਅਗਰ ਜ਼ਮੀਨ ਤੇ ਗਿਰਾ ਤਾ ਜਾਏ ਤੇ ਕੈਸੀ ਖੁਸ਼ਬੂ ਆਏਗੀ ਇਸ ਤਰ੍ਹਾਂ 4 ਦਿਨ ਸਾਰੇ ਮਦੀਨਾ ਪਾਕ ਖੁਸ਼ਬੂ ਆਉਂਦੀ ਰਹੀ ਇਹ ਗੱਲ ਵੀ ਅਖਬਾਰਾਂ 'ਚ ਲਿਖੀ ਸਾਊਦੀਆਂ ਹਕੂਮਤ ਨੇ ਕਰਫਿਊ ਆਰਡਰ ਨਾਫਜ਼ ਕਰਤਾ ਫੌਜ ਬੁਲਾਉਣੀ ਸੀ ਕਿ ਕੋਈ ਬੰਦਾ ਜ਼ਿਆਰਤ ਨਾ ਕਰ ਸਕੇ ਸਾਊਦੀਆ ਹਕੂਮਤ ਨੇ ਕਿਸੇ ਨੂੰ ਜ਼ਿਆਰਤ ਨਹੀਂ ਕਰਨੀ ਲੇਕਿਨ ਉਹ ਬਾਦਸ਼ਾਹ ਸੀ ਸ਼ੇਖ ਜ਼ਾਇਦ ਬਿਨ ਸੁਲਤਾਨ ਅਨਿਆ ਅਬੂ ਜ਼ਬੀ ਦਾ ਬਾਦਸ਼ਾਹ ਸੀ ਸਾਊਦੀਆ ਹਕੂਮਤ ਉਸ ਬਾਦਸ਼ਾਹ ਨਹੀਂ ਰੋਕ ਸਕੀ ਉਸ ਬਾਦਸ਼ਾਹ ਨੇ ਅਰਜ਼ ਸ਼ੇਖ ਨਾ ਮਿਲਦਾ ਪਾਕ ਦੀ ਪੇਸ਼ਾਨੀ ਅਕਬਰ ਕੋਲੋਂ ਥੋੜ੍ਹਾ ਜਿਹਾ ਕਫਨ ਉਡਾਇਆ ਅਤੇ ਅਰਜ਼ ਸ਼ੇਖ ਨਾ ਮਿਲਦਾ ਪਾਕ ਦੀ ਪਿਸ਼ਾਨੀ ਅੰਦਰ ਜੇ ਬਹੁਤ ਸਾ ਲਿਆ ਮੈਂ ਕਿਉਂਕਿ ਉਹਦੇ ਕੁਰਬੇ ਦੇ ਨਾਲ ਸਾਂ ਉਹਦੀ ਵਾਦਾ ਨਾਨੀ ਦਾਦੀ ਦੇ ਨਾਲ ਸਾਂ ਮੈਨੂੰ ਵੀ ਰੱਬ ਵਾਲਾ ਨੇ ਅੱਜ ਸ਼ਹੀਦ ਨਾ ਬੋਲਣਾ ਪਾਕ ਦੀ ਪਿਸ਼ਾਨੀ ਅੰਦਰ ਜੇ ਬਹੁਤ ਸਾ ਲੈਣ ਦੀ ਸ਼ਹਾਦਤ ਸੀ ਬਣਾ ਸਿੱਖਿਆ ਵੀ ਸਨ ਅਗਰ ਤੇ ਸ਼ਹੀਦ ਨਾ ਮਾਲਕ ਬਿਨ ਸੁਨਾਈ ਜਦੋਂ ਆਪ ਦੀ ਕਬਰ ਅੰਦਰ ਨੂੰ ਸ਼ਹਿਰ ਕੀਤਾ ਗਿਆ ਤੇ ਆਪ ਦਾ ਜਿਸਮ ਅਵਾਰਡ ਕਬਰ ਤੋਂ ਬਾਹਰ ਨਿਕਾਲਿਆ ਗਿਆ ਤੇ ਆਪ ਦੇ ਆਪ ਦੀ ਪੇਸ਼ਾਨੀ ਦੇ ਵੀ ਉਸ ਬਾਦਸ਼ਾਹ ਸ਼ੇਖ ਜ਼ਾਇਦ ਬਿਨ ਸੁਲਤਾਨ ਆ ਗਏ ਹਨ ਥੋੜ੍ਹਾ ਜਿਹਾ ਕਫਨ ਉਠਾ ਕੇ ਬੋਸਾ ਲਿਆ ਤੇ ਰੱਬ ਤਾਲਾ ਨੇ ਮੈਨੂੰ ਵੀ ਬੋਸਾ ਲੈਣ ਦਾ ਸ਼ਰਮ ਦਾ ਫਰਮਾ ਸਿਹਾਬਾ ਉਹ ਸਿਹਾਬਾ ਜਿਨ ਕੀ ਅਣਸੁ ਹੋਈ ਲੋਕੀ ਖੁਦਾ ਕਾ ਗੁਰੂ ਹਾਸਿਲ ਥਾ ਨਾਰਾਇਣ ਸਾਲ ਨਾਰਾਇਣ ਸਾਲ ਨਾਰਾਇਣ ਸਾਲ
مالک بن سنان رضی اللہ عنہ آپ کی پیشانی انور تے بھی اس بادشاہ نے تھوڑا جا کپڑا ڈھا کے بوسا لیا تے مینوں ہی رب تعالی نے بوسا لے اندا شرف عطا فرمایا تے دوسرے سے ابھی پاک حضرت سیدنا عمر بن ربیع رضی اللہ عنہ آپ کی پیشانی انور تے بھی اس بادشاہ کے غائب بن سنان والے ہم نے کپڑا تھوڑا جا ڈھا کے بوسا لیا تے رب تعالی نے مینوں ہی بوسا لے اندا شرف عطا فرمایا تیسرے سے ابھی حضرت سیدنا سعد بن ابی وقاص رضی اللہ عنہ بالکل کٹو سے مشہور سے ابھی آپ کی پیشانی انور تے بھی اس بات سے ایک غائب بن سلطان اور دھیان نے تھوڑا جا کفن اٹھا کے بوسا لیا تے نبی اللہ تعالی نے بوسا لے اندا شرف عطا ہو پین شہاب کرام رضوان اللہ علیہم اجمعین جنہ دی پیشانی انور تے رب تعالی نے میں بوسا لے اندا شرف عطا ہو چائنا کے اندر وہ کے چین کے اندر کی شاہی صلی اللہ علیہ وسلم فرما رہے ہیں آپ کا نام ہی حضرت سعد بن ابی وقاص ہے کہ ملک شام کا ایک شہر دمشق جس کی حضرت سیدنا بلال مؤذن رسول اللہ علیہ وسلم فرمایا سبحان اللہ اس بے شہر کے اندر ایک صحابی رسول اللہ نے کہ نمونہ کا بھی میزار ہے آپ کا نام ہی حضرت سعد بن ابی وقاص ہے رضی اللہ عنہ کہ چوتھے صحابی حضرت سیدنا اسماعیل صادق شہید رضی اللہ عنہ جنہ کا اپنا جی حضرت سیدنا اسماعیل صادق شہید رضی اللہ تعالیٰ عنہ جنہ کا اپنا جی آپ جنگ گئے نا شہادت تو بعد آپ انہاں کپڑے نے خون دے بھرے کپڑے خون دے بھرے کپڑے نال ہی کفن کفن کیتا گیا خون حضور کپڑے نال جب آپ کی قبر نے شہید کیتا گیا تے آپ کا جسم باہر قبر جو باہر نکالا گیا تے آپ کے جسم دے تے کرتے دے تیراں دے تے نیزیاں دے آلے تالے زخم کے نشان موجود سبحان اللہ 1400 سال پہلے آپ کے جسم جو خون نکلیا نا کرتے دے اتنے جڑے خون دے دھبے سن منگلی لگائی تے خون بھی کیتا سی تر و تازہ سی اس مجھے خون دگیا سبحان اللہ آپ کی سجی گلائی جی سجی بان ایک پتی بنی کپڑا پتا ایک سپاہی سی سعودی عرب شرطا گئے ہیں پٹی نہ لگا جی تھوڑی جی پٹی سے لائی سی تے آپ دے خون دے قطرے گرن لگ گئے سبحان اللہ فوراً اسے گرا لگا دی گن مار دی تے پنجے سے ابھی ہر کے سیدنا طلحہ رضی اللہ عنہ ہوتا چھوٹی عمر دے شامی ننھے سے ابھی حدیث پاک جی کہ ہے کہ حضرت طلحہ رضی اللہ عنہ آپ دی عمر مبارک سی 12 سال تے نبی پاک صلی اللہ علیہ وسلم دی بارگاہ دے حاضر ہوئے نبی پاک صلی اللہ علیہ وسلم کی قدم بوسی فرمائی پیرا جمعہ نبی کریم علیہ الصلوۃ والسلام نے فرمایا بیٹا تو کون ہے کس کو ہے کہ میرے پیروں کیوں جمعے ہیں اور تتر خان رضی اللہ تعالی نے آپ عرض کی تھا یا رسول اللہ صلی اللہ علیہ وسلم کار دے وچ میری والدہ تے میرے والد دے نال تہاڈا ذکر کر کار دے وچ میری والدہ تے میرے والد دے نال تہاڈا ذکر کردے نے میرے دل وچ بھی شوق پیدا ہویا میں بھی اپنے نبی کریم علیہ الصلوۃ والسلام کی بارگاہ دا دینیا سے قدم بوشی کر رہا پیروں میں جمعہ نبی پاک صلی اللہ علیہ وسلم نے حضرت طلحہ رضی اللہ تعالی عنہ آپ دے سر تے ہاتھ رکھیا پیار دیتا حضرت طلحہ رضی اللہ تعالی عنہ اپنے گھر تشریف لے گئے دو چار دن گزرے تے نبی کریم علیہ الصلوۃ والسلام نو اطلاع ملی کہ حضرت طلحہ رضی اللہ تعالی عنہ بیمار بخار نبی پاک صلی اللہ علیہ وسلم حضرت طلحہ رضی اللہ تعالیٰ عنہ آپ کے گھر آپ کی خبر لینے واسطے گئے دوسرے دن پھر گئے تیسرے دن پھر گئے ایک دن نبی کریم علیہ الصلوۃ والسلام حضرت طلحہ رضی اللہ تعالیٰ عنہ آپ کے گھر آپ کی خبر لینے واسطے گئے واپسی جب جمعون لگے کہ نبی کریم علیہ الصلوۃ والسلام نے حضرت طلحہ رضی اللہ تعالیٰ عنہ کے سر دے اتنے ہاتھ رکھا پیار دیتا حضرت طلحہ رضی اللہ تعالیٰ عنہ اپنے گھر سے ہی لے گئے دو چار دن دن گزرے کہ نبی پاک صلی اللہ علیہ وسلم کی تشریف آ رہی ہوئی نبی پاک صلی اللہ علیہ وسلم نے حضرت طلحہ کی عبادت کو فرمایا کہ حضرت طلحہ رضی اللہ تعالیٰ عنہ کی قبر سے چلنا نبی پاک صلی اللہ علیہ وسلم حضرت طلحہ رضی اللہ تعالیٰ عنہ کی قبر سے چلنا لے گئے کہ قبر سے جا کے نبی پاک صلی اللہ علیہ وسلم نے حضرت طلحہ رضی اللہ تعالیٰ عنہ آپ واسطے دعا فرمائی اس منے سے حبیدی کی زیارت دوروں جس چار پائی جی آپ نے دکھایا تھی وہ چار پائی دور سی لیکن
ਦੂਰੋਂ ਹੀ ਇਹਨਾਂ ਜੀਂਦੀਆਂ ਜਾਗਦੀਆਂ ਅੱਖਾਂ ਨਾਲ ਰੱਬ ਨੂੰ ਜ਼ਿਆਰਤ ਸੀ ਪਰਮਾਤਮਾ ਸੁਭਾਨ ਅੱਲਾਹ ਜਿਵੇਂ ਸਿਹਾਬੀ ਹਜ਼ਰਤ ਸੈਯਦਨਾ ਆਮਿਰ ਬਿਨ ਬੁਹੀਰਾ ਇਹ ਵੀ ਜਲੀਲ ਨੂੰ ਕਰ ਦਿਆ ਤੇ ਸਦਮੇ ਸਿਹਾਬੀ ਹਜ਼ਰਤ ਸੈਯਦਨਾ ਸਾਤ ਦਿਨ ਆਬਾਦਾ ਰਜ਼ੀ ਅੱਲਾਹ ਚਾਰ ਸਿਹਾਬਾ ਕਰਾਮ ਰਿਜ਼ਵਾਨ ਅੱਲਾਹ ਅਲੈਹ ਮਜਮਈਨ ਜਿਨ੍ਹਾਂ ਦੀ ਦੂਰੋਂ ਜ਼ਿਆਰਤ ਇਹਨਾਂ ਜੀਂਦੀਆਂ ਜਾਗਦੀਆਂ ਅੱਖਾਂ ਨਾਲ ਰੱਬ ਨੇ ਨਸੀਬ ਫਰਮਾਈ ਤੇ ਤਿੰਨ ਸਿਹਾਬਾ ਕਰਾਮ ਦੀ ਪਿਛਾਣੀ ਅਦਵਰ ਤੇ ਇਹਨਾਂ ਤਮਾਮ ਜਲੀਲਾਂ ਨੂੰ ਜੰਨਤ ਉਲ ਮੱਕੀ ਸੀ ਦਫ਼ਨ ਕੀਤਾ ਗਿਆ ਲੇਕਿਨ ਉਸੇ ਕੋਈ ਨਿਸ਼ਾਨੀ ਨਹੀਂ ਹੈ ਮਦੀਨਾ ਪਾਕ ਦੇ ਕਬਰਸਤਾਨ ਜੰਨਤ ਅਲ ਬਕੀਸ਼ੀ ਦੀ ਕਬਰਾਂ ਦੇ ਜਿੰਨੇ ਕਦਬੇ ਦੇ ਪੱਥਰ ਲੱਗੇ ਸਨ ਜਦੋਂ ਸਾਊਦੀਆ ਗੁੰਬਦ ਨੇ ਸਾਡੇ ਨਬੀ ਪਾਕ ਸੱਲੱਲਾਹੁ ਅਲੈਹਿ ਤੇ ਮਦੀਨਾ ਪਾਕ ਦੇ ਕਬਰਸਤਾਨ ਜੰਨਤ ਉਲ ਮਕੀਸ਼ੀ ਦੀ ਕਬਰਾਂ ਦੇ ਲੱਗੇ ਹੋਏ ਸਾਰੇ ਕਦਬੇ ਦੇ ਪੱਥਰ ਸਾਊਦੀਆ ਗੁੰਬਦ ਨੇ ਤੋੜ ਦਿੱਤੇ ਤੇ ਬਹੁਤ ਸਾਰੀਆਂ ਕਬਰਾਂ ਸਾਊਦੀਆ ਗੁੰਬਦ ਨੇ ਜ਼ਮੀਨ ਦੇ ਬਰਾਬਰ ਕਰ ਦਿੱਤੀਆਂ ਇਹ ਅੱਲਾਹ ਦਾ ਨਿਜ਼ਾਮ ਹੈ ਇਸ ਤੋਂ ਕੋਈ ਨਹੀਂ ਸਮਝ ਸਕਦਾ ਵੈਸੇ ਖੁਸ਼ਖਬਰੀ ਹੈ ਇਹ ਨਿਜ਼ਾਮ ਇਨਸ਼ਾ ਅੱਲਾਹ ਜਲਦ ਤਬਦੀਲ ਹੋਣ ਵਾਲਾ ਹੈ ਇਹ ਇਨਸ਼ਾ ਅੱਲਾਹ ਜਲਦੀ ਤਬਦੀਲੀ ਹੋਣ ਵਾਲੀ ਹੈ ਦੇਖੋ ਅੱਲਾਹ ਦੇ ਵਲੀ ਦੀ ਬਸਾਰਤ ਅਤੇ ਬਸੀਰਤ ਅਤੇ ਬਸ਼ੀਰ ਦੇਖੋ ਇਹ ਸਾਊਦੀਆ ਗੁੰਬਦ ਨੇ ਇਹ ਪ੍ਰੋਗਰਾਮ ਬਣਾਇਆ ਕਿ ਮਸਜਿਦ ਨਬੀ ਸ਼ੀ ਦੀ ਤੌਫੀਕ ਬਣਾ ਜਾਏ ਇਹ ਪ੍ਰੋਗਰਾਮ ਬਣਾਇਆ ਸਾਊਦੀਆ ਗੁੰਬਦ ਨੇ ਸੰਨ 1971 'ਚ ਉੱਥੇ ਲਿਖਿਆ ਜਿਹੜਾ ਨਕਸ਼ਾ ਬਣਾਇਆ ਗਿਆ ਨਯਾ ਮਸਜਿਦ ਨਬੀ ਸ਼ੀ ਦਾ ਉਹ ਵੀ ਸੰਨ 1971 ਬਣਾਇਆ ਇੱਕ ਅੱਲਾਹ ਦੇ ਵਲੀ ਦੀ ਬਸਾਰਤ ਅਤੇ ਬਸੀਰਤ ਅਤੇ ਬਸ਼ੀਰ ਦੇਖੋ ਕਿ ਸੈਯਦ ਇਮਾਮ ਮੁਹੰਮਦ ਅੱਲਾ ਖਾਨ ਰਹਿਮਤ ਉਲ ਰਹਿਮਾਨ ਆਪ ਨੇ 1 ਦਸੰਬਰ 1906 'ਚ ਮੇਰੇ ਵਾਲਦ ਸਾਹਿਬ ਨੂੰ ਫਰਮਾ ਦਿੱਤਾ ਕਿ ਸੈਯਦ ਸਾਹਿਬ ਤੁਹਾਡੇ ਇਸ ਬੱਚੇ ਨੂੰ ਰੱਬੇ ਕਾਇਨਾਤ ਅਜ਼ੀਮ ਤੋਂ ਅਜ਼ੀਮ ਕਰੀਮ ਹਸਤੀਆਂ ਦੀ ਜ਼ਿਆਰਤ ਸੀ ਫਰਮਾਏਗਾ ਯਾਨੀ ਇਸ ਪ੍ਰੋਗਰਾਮ ਦੇ ਬਣਨ ਤੋਂ ਇਸ ਨਕਸ਼ੇ ਦੇ ਬਣਨ ਤੋਂ 66 ਸਾਲ ਪਹਿਲੇ ਆਪ ਨੇ ਫਰਮਾ ਦਿੱਤਾ ਯਹੀ ਉਹ ਇਲਮ ਹੈ ਇਲਮੇ ਨਦੁਨੀ ਜਿਸ ਕੋ ਕਹਿੰਦੇ ਹੈ ਯਕੀਨ ਉਹ ਇਲਮ ਹੈ ਇਲਮੇ ਵੈਬ ਜਿਸ ਕੋ ਸੁਣਨੀ ਕਹਿੰਦੇ ਹੈ ਆਪਨੇ 1 ਦਸੰਬਰ 1906 'ਚ ਮੇਰੇ ਵਾਲਦ ਸਾਹਿਬ ਨੂੰ ਫਰਮਾ ਦਿੱਤਾ ਕਿ ਸ਼ਗਲ ਸਾਹਿਬ ਤੁਹਾਡੇ ਇਸ ਬੱਚੇ ਨੂੰ ਰੱਬੇ ਕਾਇਨਾਤ ਅਜ਼ੀਮ ਤੋਂ ਅਜ਼ੀਮ ਕਰੀ ਤਕੀਆਂ ਦੀ ਜ਼ਿਆਰਤ ਸੀ ਫਰਮਾਏਗਾ ਕਿ ਇਸ ਪ੍ਰੋਗਰਾਮ ਬਣਨ ਤੋਂ ਇਸ ਨਕਸ਼ੇ ਦੇ ਬਣਨ ਤੋਂ 66 ਸਾਲ ਪਹਿਲੇ ਫਰਮਾ ਕੁਰਬਾਨ ਜਾਈਏ ਔਲੀਆ ਅੱਲਾਹ ਕੀ ਨਿਗਾਹ ਪਰ ਜੋ ਦੇਖਤੇ ਹੈ ਦੂਰ ਦੂਰ ਖੁਦਾ ਨੇ ਇਨਕੀ ਨਿਗਾਹ ਸੇ ਪਰਦੇ ਹਟਾ ਲਏ ਇਹ ਬਲੀ ਦੀ ਨਿਗਾਹ ਇਹ ਗੁਲਾਮਾਂ ਨੇ ਮੁਸਲਮਾਨ ਦੀ ਨਿਗਾਹ ਹੈ ਇਹ ਅੱਗੇ ਪੜਦਾ ਹੀ ਕੋਈ ਨਹੀਂ ਇਹ ਅੰਬੀਆ ਕਰਾਮ ਦੀ ਸ਼ਾਨ ਕੀ ਹੋਈ ਇਹ ਸਰਦਾਰ ਅੰਬੀਆ ਸਤਮ ਕੀ ਮੁਕਾਮ ਹੋਏਗਾ ਇੱਕ ਨੇ ਮੰਨਣ ਆਇਆ ਜਿਹਨੇ ਮੰਨਣਾ ਹੈ ਇੱਕ ਹਦੀਸੇ ਪਾਕ ਨੂੰ ਸੁਣਾ ਦਿਓ ਮੰਨ ਜਾਏਗਾ ਤੇ ਜਿਹਨੇ ਨਹੀਂ ਮੰਨਣਾ ਤੁਸੀਂ 50 ਹਦੀਸ ਪਾਕ ਲਾਓ ਨਹੀਂ ਮੰਨਣ ਲੱਗਾ ਤੁਸੀਂ ਜੇ ਅਸੀਂ ਬੜੇ ਖੁਸ਼ ਪਕਸਾਂ ਖੁਸ਼ ਅਸੀਮਾਂ ਬਾਵਰਾਨ ਕਦੀ ਮੈਂ ਫਿਰੇ ਬਿਲਾਲੇ ਮੁਸਤਫਾ ਸਜਾਨੀ ਕਦੀ ਤਾਜਦਾਰ ਦੇ ਗੋਲਰਾ ਦਾ ਜ਼ਿਕਰ ਕਰਨਾ ਕਦੀ ਬਰੇਲੀ ਦੇ ਤਾਜਦਾਰ ਦਾ ਜ਼ਿਕਰ ਕਰਨਾ ਕਦੀ ਪੀਰ ਬੇਗਲੀ ਸ਼ਾਹ ਸਾਹਿਬ ਦੇ ਤਸਕਰੇ ਕਰਨੇ ਕਦੀ ਪੀਰ ਜਵਾਹ ਕਦੀ ਸ਼ਾਹ ਸਾਹਿਬ ਦਾ ਜ਼ਿਕਰ ਕਰਨਾ ਕਦੀ ਮੌਲਾਨਾ ਸਰਦਾਰ ਅਹਿਮਦ ਸਾਹਿਬ ਫੈਸਲਾਬਾਦ ਦੀ ਉਹਨਾਂ ਦਾ ਜ਼ਿਕਰ ਕਰਨਾ ਕਦੀ ਮੀਆਂ ਸ਼ੇਰੇ ਮੁਹੰਮਦ ਦੇ ਤਸਕਰੇ ਕਰਨਾ ਬਾਦ ਕਿਸਮਤ ਲੋ ਜਿਨ੍ਹਾਂ ਦੇ ਘਰਾਂ 'ਚ ਜਿਨ੍ਹਾਂ ਦੀ ਮਸਲ ਹਨੇਰੇ ਪੈਰਾਂ ਦੇ ਜ਼ਿਆਦਾ ਜਾਣੇ ਬਾਦ ਕਿਸਮਤ ਨੇ ਜੀ ਬੜੇ ਕੁਛ ਵਕਤ ਨਾ ਕੁਛ ਰੀਮਾਂ ਬਾਵਰਾ ਅੱਛਾ ਬੁੜਾ ਆਦੇ ਭੁੱਲ ਨਾ ਜਾਵਾਂ ਇਹ ਗੌਸੇ ਆਲਮ ਦਾ ਮਹੀਨਾ ਨੂੰ ਬੜੀ ਯਾਦ ਹੁੰਦੀ ਇੱਕ ਸ਼ੇਰ ਮੇਰੇ ਨਾਲ ਰੰਬੇ ਤੇ ਪੜੋ ਲੈ ਯਾਰ ਵੀ ਮਾਦੇ ਦਾ
ਕੋਈ ਕਰ ਜਾਏਗੀ ਕੁਪੀ ਹੋ ਕੇ ਮਰ ਜਾਏ ਡੁੱਬੀ ਹੋਈ ਤਰ ਜਾਏਗੀ ਡੁੱਬੀ ਹੋਈ ਤਰ ਜਾਏਗੀ ਡੁੱਬੀ ਹੋਈ ਤਰ ਜਾਏਗੀ ਡੁੱਬੀ ਹੋਈ ਤਰ ਜਾਏਗੀ ਤਰ ਜਾਏਗੀ ਤਰ ਜਾਏਗੀ ਤਰ ਜਾਏਗੀ ਤਰ ਜਾਏਗੀ ਲੈ ਯਾਰ ਵਾਲੇ ਦਾਨਾ ਡੁੱਬੀ ਹੋਈ ਤਰ ਜਾਏਗੀ।